ਮੇਰਾ ਨਾਂ ਜਸਕੀਰਤ ਸਿੰਘ, ਡਿਸਟ੍ਰਿਕਟ ਲੁਧਿਆਣਾ ਤੋਂ ਪੰਜਾਬ ਤੋਂ ਆਇਆ ਮੈਂ। ਡਾਕਟਰ ਉਮੇਸ਼ ਆਰਟੀਫਿਸ਼ਲ ਇਨਸੈਮੀਨੇਸ਼ਨ ਟ੍ਰੇਨਿੰਗ ਇੰਸਟੀਟਿਊਟ ਮੁਰਾਦਾਬਾਦ ਦੇ ਵਿੱਚ, ਜਿੱਥੇ ਸਾਨੂੰ ਆਰਟੀਫਿਸ਼ਲ ਇਨਸੈਮੀਨੇਸ਼ਨ ਅਤੇ ਬੇਸਿਕ ਟ੍ਰੀਟਮੈਂਟ 1 ਮਹੀਨੇ ਥਿਉਰੀ ਪੜ੍ਹਾਈ ਜਾਂਦੀ ਹੈ ਅਤੇ 2 ਮਹੀਨੇ ਸਾਨੂੰ ਇੱਥੇ ਪ੍ਰੈਕਟੀਕਲੀ ਕਰਾਇਆ ਜਾਂਦਾ ਹੈ। ਅਤੇ ਪ੍ਰੈਕਟੀਕਲ ਜਿਹੜਾ ਸਾਨੂੰ ਕਰਾਇਆ ਜਾਂਦਾ ਹੈ ਉਹ ਇੰਸਟੀਟਿਊਟ ਦੇ ਵਿੱਚ ਹੀ ਗੌਸ਼ਾਲਾ ਬਣਾਈ ਹੋਈ ਹੈ। ਵੱਖਰੀ ਵੱਖਰੀ ਤਰੀਕੇ ਦੀ, ਵੱਖਰੇ ਵੱਖਰੇ ਸਟੇਜ ਦੀਆਂ, ਹਰ ਤਰੀਕੇ ਦੀਆਂ ਗਾਵਾਂ ਸਾਨੂੰ ਇੱਥੇ ਮਿਲਣਗੀਆਂ, ਜਿਨ੍ਹਾਂ ਦੇ ਜਨਨ ਅੰਗ, ਰਿਪ੍ਰੋਡਕਟਿਵ ਸਿਸਟਮ ਜਿਹੜਾ ਹੈ, ਕਿਸੇ ਗਾਂ ਦਾ ਕਿਸ ਤਰੀਕੇ ਦਾ ਹੈ, ਉਸ ਤਰੀਕੇ ਨਾਲ ਸਾਨੂੰ ਹਰ ਤਰੀਕੇ ਦੇ ਨਾਲ ਫੀਲਡ ਦੇ ਵਿੱਚ ਜਿਹੋ ਜਿਹੜਾ ਪਸ਼ੂ ਸਾਨੂੰ ਮਿਲੂਗਾ ਉਸ ਤਰੀਕੇ ਨਾਲ ਸਾਨੂੰ ਵੈਲ ਟ੍ਰੇਨ ਕਰਕੇ ਇੱਥੇ ਤਿਆਰ ਕੀਤਾ ਜਾਂਦਾ ਹੈ। ਇਸ ਸੰਸਥਾਨ ਦੇ ਵਿੱਚ ਆ ਕੇ ਮੈਨੂੰ ਮਾਹੌਲ ਬਹੁਤ ਵਧੀਆ ਲੱਗਿਆ। ਸਭ ਤੋਂ ਪਹਿਲੀ ਗੱਲ ਹੈ ਇੱਥੇ ਦਾ ਸਟਾਫ, ਇੱਥੇ ਦਾ ਰਹਿਣ ਸਹਿਣ ਇੰਨਾ ਵਧੀਆ ਹੈ ਕਿ ਐਵੇਂ ਮਹਿਸੂਸ ਨਹੀਂ ਹੁੰਦਾ ਕਿ ਤੁਸੀਂ ਪੰਜਾਬ 'ਚੋਂ ਜਾਂ ਯੂਪੀ 'ਚ ਆਏ ਹੋਏ ਹੋ। ਜਿਹੜੇ ਸੰਗੀ ਸਾਥੀ ਨੇ, ਸਾਡੇ ਫਰੈਂਡਸ ਨੇ, ਕਲਾਸਮੇਟ ਨੇ, ਉਹਨਾਂ ਦੇ ਨਾਲ ਮਿਲ ਕੇ ਬੈਠ ਕੇ ਐਂ ਲੱਗਦਾ ਜਿਵੇਂ ਭਰਾਵਾਂ ਦੇ ਨਾਲ ਬੈਠੇ ਹੋਏ ਨੇ। ਬਹੁਤ ਇੱਥੇ ਸਿੱਖਣ ਵਾਸਤੇ ਆਏ ਨੇ ਅਤੇ ਬਹੁਤ ਸਿੱਖੇ ਵੀ ਹੋਏ ਨੇ, ਜਿਹੜਾ ਹੋਰ ਆਪਣੇ ਆਪ ਨੂੰ ਟ੍ਰੇਨ ਕਰਨ ਵਾਸਤੇ ਆਏ ਨੇ। ਇਸ ਇੰਸਟੀਚਿਊਟ ਦੇ ਵਿੱਚ ਆ ਕੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਵੀ ਸਟਾਫ ਸਾਨੂੰ ਥਿਓਰਟੀਕਲੀ ਅਤੇ ਪ੍ਰੈਕਟੀਕਲੀ ਨੌਲੇਜ ਇਸ ਤਰੀਕੇ ਦੇ ਨਾਲ ਦਿੰਦਾ ਜਿਵੇਂ ਸਾਨੂੰ ਲੱਗਦਾ ਹੀ ਨਹੀਂ ਕਿ ਅਸੀਂ 3 ਮਹੀਨੇ ਦਾ ਡਿਪਲੋਮਾ ਕੋਰਸ ਕਰ ਰਹੇ ਹਾਂ ਜਾਂ ਡਿਗਰੀ ਕੋਰਸ ਕਰ ਰਹੇ ਹਾਂ। ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਵੇਂ ਅਸੀਂ ਇੱਥੇ ਤੋਂ ਜਾ ਕੇ ਫੀਲਡ ਦੇ ਵਿੱਚ ਕੁਝ ਨਵਾਂ ਕਰ ਸਕਦੇ ਹਾਂ। ਜਿਵੇਂ ਜਿਸ ਤਰੀਕੇ ਦੇ ਨਾਲ AI ਅਸੀਂ ਸੁਣੀ ਸੀ, ਉਸ ਤਰੀਕੇ ਦੇ ਨਾਲ ਹੀ ਸੇਮ ਸਾਨੂੰ ਇੱਥੇ AI ਕਰਨੀ, PD ਕਰਨੀ ਅਤੇ ਬੇਸਿਕ ਟ੍ਰੀਟਮੈਂਟ ਕਰਨਾ ਸਿਖਾਇਆ ਜਾ ਰਿਹਾ। ਅਤੇ ਦੂਜੀ ਗੱਲ ਹੈ, ਬੰਦਾ ਜਦੋਂ ਘਰ ਤੋਂ ਬਾਹਰ ਜਾਂਦਾ ਤਾਂ 2 ਹੀ ਚੀਜ਼ਾਂ ਵੇਖਦਾ, ਰਹਿਣ ਦੀ ਅਤੇ ਖਾਣ ਦੀ ਅਤੇ ਸੌਣ ਦੀ। ਅਤੇ 3 ਸੁਵਿਧਾ ਬਹੁਤ ਵਧੀਆ ਨੇ ਇੱਥੇ। ਰਹਿਣ ਵਾਸਤੇ ਸਾਡੇ ਕਮਰੇ ਇੰਨੇ ਵਧੀਆ ਬਣੇ ਹੋਏ ਨੇ, ਸਾਨੂੰ ਪੜ੍ਹਨ ਵਾਸਤੇ ਸਾਡੇ ਕਲਾਸਰੂਮ ਇਹੋ ਜਿਹੇ ਨੇ ਕਿ ਲੱਗਦਾ ਹੀ ਨਹੀਂ ਕਿ ਅਸੀਂ ਕਮਰੇ 'ਚ ਬੈਠੇ ਨੇ ਅਤੇ ਕਲਾਸਰੂਮ 'ਚ ਬੈਠੇ ਨੇ। ਸਾਡਾ ਜਿਹੜਾ ਇੰਸਟੀਚਿਊਟ ਦਾ ਕੈਂਟੀਨ ਹੈ, ਮੈਸ ਹੈ, ਉਸ ਦਾ ਮਾਹੌਲ ਇੰਨਾ ਵਧੀਆ। ਸਾਡੇ ਲੰਗਰੀ ਨੇ ਬਹੁਤ ਵਧੀਆ ਨੇ, ਲੰਗਰ ਬਹੁਤ ਵਧੀਆ ਬਣਦਾ ਇੱਥੇ। ਅਤੇ ਜਦੋਂ ਬੰਦਾ ਘਰ ਤੋਂ ਬਾਹਰ ਜਾਂਦਾ ਉਹ ਇਹੀ ਸੋਚਦਾ ਕਿ ਵੀ ਜਿੱਥੇ ਮੈਂ ਜਾ ਰਿਹਾ ਯਾਰ ਮੈਨੂੰ ਉੱਥੇ ਕੁਛ ਮਿਲੂਗਾ ਨਹੀਂ ਮਿਲੂਗਾ। ਇੱਥੇ ਆ ਕੇ ਸਾਰੀ ਚੀਜ਼ਾਂ ਇੱਕੋ ਥਾਲ ਦੇ ਵਿੱਚ ਪਰੋਈਆਂ ਹੋਈਆਂ ਨੇ। ਰਹਿਣ ਨੂੰ ਵੀ ਵਧੀਆ, ਖਾਣ ਨੂੰ ਵੀ ਵਧੀਆ, ਉੱਠਣ ਬੈਠਣ ਨੂੰ ਵੀ ਵਧੀਆ, ਅਤੇ ਪੜ੍ਹਨ ਦੀ ਤਾਂ ਗੱਲ ਹੀ ਵੱਖਰੀ ਹੈ। ਪੜ੍ਹਨ ਨੂੰ ਸਾਨੂੰ ਇੰਨਾ ਵਧੀਆ ਮਾਹੌਲ ਮਿਲਿਆ ਕਿ ਜਦੋਂ ਮੈਂ ਇੱਥੇ ਆਇਆ ਸੀ ਮੈਨੂੰ ਆਰਟੀਫਿਸ਼ਲ ਇਨਸੈਮੀਨੇਸ਼ਨ ਬੋਲਣਾ ਵੀ ਨਹੀਂ ਆਉਂਦਾ ਸੀ। ਮੈਂ ਹੁਣ ਇਨਸੈਮੀਨੇਟ ਵੀ ਕਰ ਸਕਦਾ, PD ਵੀ ਕਰ ਸਕਦਾ ਅਤੇ ਬੇਸਿਕ ਟ੍ਰੀਟਮੈਂਟ ਵੀ ਕਰ ਸਕਦਾ। ਹੋਰ ਬੰਦੇ ਦੇ ਵਿੱਚ ਗੁਣ ਲੈਣ ਦਾ ਤਰੀਕਾ ਹੋਣਾ ਚਾਹੀਦਾ ਹੈ। ਜਦੋਂ ਬੰਦਾ ਗੁਣ ਲੈਣ ਆਇਆ ਅਤੇ ਗੁਣ ਲੈਣ ਵਾਲਾ ਹੋਵੇ ਅਤੇ ਪ੍ਰੋਫੈਸਰ ਸਾਡੇ ਜਿਹੜੇ ਨੇ ਵੈਲ ਟ੍ਰੇਨਡ ਨੇ, ਸਾਨੂੰ ਹਰ ਬਿਮਾਰੀ ਦੇ ਵਿੱਚ ਡੂੰਘਾਈ ਦੇ ਤਰੀਕੇ ਦੇ ਨਾਲ, ਬਹੁਤ ਗਹਿਰਾਈ ਦੇ ਨਾਲ ਇੱਥੇ ਸਮਝਾਉਂਦੇ ਨੇ, ਸਾਨੂੰ ਪੜ੍ਹਾਉਂਦੇ ਨੇ। ਜਿਹੜੀ ਵੀ ਐਨੀ ਬੜੀ ਸਾਨੂੰ ਕੋਈ ਵੀ ਗੱਲ ਪੁੱਛਣੀ ਹੋਵੇ ਉਸ ਦੇ ਬਾਰੇ ਸਾਨੂੰ ਇੰਨੀ ਵਧੀਆ ਤਰੀਕੇ ਦੇ ਨਾਲ ਕਲੈਰੀਫਿਕੇਸ਼ਨ ਕਰਦੇ ਨੇ ਕਿ ਸਾਡੀ ਸੰਤੁਸ਼ਟੀ ਹੁੰਦੀ ਹੈ। ਅਤੇ ਮੈਨੂੰ ਬਹੁਤ ਹੀ ਵਧੀਆ ਇੱਥੇ ਮਹਿਸੂਸ ਹੋਇਆ ਹੈ ਆ ਕੇ, ਅਤੇ ਮੈਨੂੰ ਅੱਗੇ ਵੀ ਉਮੀਦ ਹੈ ਸਾਡੇ ਨਾਲ ਦੇ ਸੰਗੀ ਸਾਥੀ ਜਿਹੜੇ ਆਏ ਨੇ, ਕੋਈ ਬਿਹਾਰ ਤੋਂ ਆਇਆ, ਕੋਈ ਉੜੀਸਾ ਤੋਂ ਆਇਆ, ਕੋਈ ਆਸਾਮ ਤੋਂ ਆਇਆ, ਕੋਈ ਨੇਪਾਲ ਤੋਂ ਆਇਆ, ਬਹੁਤ ਵੀਰ ਨੇ ਇੱਥੇ ਜਿਹੜੇ UP ਤੋਂ ਵੀ ਆਏ ਨੇ, ਇੱਕ ਬੰਦਾ ਦਿੱਲੀ ਦੇ ਲਾਗੇ ਦਾ ਵੀ ਹੈ, ਇੱਕ ਸਾਡੇ ਨਾਲ ਹਿਮਾਚਲ ਦਾ ਮੁੰਡਾ ਵੀ ਆਇਆ ਹੋਇਆ। ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਪੜ੍ਹਾਇਆ ਜਾਂਦਾ, ਸਾਨੂੰ ਟ੍ਰੇਨਿੰਗ ਕਰਾਈ ਜਾਂਦੀ ਹੈ ਅਤੇ ਉਸ ਦੇ ਵਿੱਚ ਹੀ ਸਾਨੂੰ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਸਮਝਾਇਆ ਜਾ ਰਿਹਾ। ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਦੇ ਨਾਲ ਸਾਡਾ ਬੈਚ ਪੜ੍ਹ ਰਿਹਾ ਉਸੇ ਤਰੀਕੇ ਦੇ ਨਾਲ ਆਉਣ ਵਾਲੇ ਹੋਰ ਬੈਚਾਂ ਨੂੰ ਇਹ ਸੰਸਥਾਨ ਪੜ੍ਹਾ ਲਿਖਾ ਕੇ ਵਧੀਆ ਟ੍ਰੇਨਡ ਕਰਕੇ ਇੱਥੇ ਤੋਂ AI
ਟੈਕਨੀਸ਼ੀਅਨ ਬਣਾਵੇਗਾ ਫੀਲਡ ਦੇ ਵਿੱਚ। ਇਹੋ ਜਿਹੇ AI ਟ੍ਰੇਨਿੰਗ ਸੈਂਟਰ ਖੁੱਲ੍ਹਿਆ ਕਿ ਵੀ ਜਿਹਨੇ ਹਰ ਤਰੀਕੇ ਦੇ ਨਾਲ ਸਾਨੂੰ ਨਿਪੁੰਨ ਕਰਵਾਇਆ। ਮੈਂ ਬਹੁਤ ਹੀ ਧੰਨਵਾਦ ਹਾਂ ਇਹਨਾਂ ਸਟਾਫ ਦਾ, ਇਹਨਾਂ ਅਧਿਆਪਕਾਂ ਦਾ ਜਿਨ੍ਹਾਂ ਨੇ ਮੈਨੂੰ AI PD ਟ੍ਰੇਨਿੰਗ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।